समाज ना बिगाड़ो साडा सियासी ओ सोडे हाथ विच सियासी कमाणुए ओ जे कहिंदा सी बचाउणा चाउणा देश नू ओ मान मिटनी सियाणा ने सस दसिया ओ ठोटो बेलकार दी लाई विच दफ्तरा पग भगत सिंह वाली शीस रखिया ओ निटी दोहां विचो इक ना कमाई तै ओ लोक बुद्धू ही बनाए ए शैतान ने मोदी जिदन दा कुर्सी ते बह गया ओ मेरी अख ता भारत उत्ते रखिया बिजली बोर्ड बेचा बेचा रेल महकमा ਸਕੂਲ ਹਸਪਤਾਲ ਠੇਕਿਆਂ ਤੇ ਰੱਖਿਆ ਉਹ ਸਾਡਾ ਸਮਾਜ ਨਾ ਵਿਗਾੜੋ ਤੁਸੀਂ ਸਿਆਸੀ ਹੋ ਸੋਡੇ ਹੱਥ ਵਿੱਚ ਸਿਆਸਤੀ ਕਮਾਣ ਹੋਏ ਉਹ ਜਾਵੇ ਨਸ਼ਿਆਂ ਦਾ ਦਰਿਆ ਠਾਠਾ ਮਾਰਦਾ ਉਹ ਲੋਕ ਉਹ ਵਿੱਚ ਰੂੜੀ ਜਾਂਦੇ ਨੌਜਵਾਨ ਹੋਏ ਸਮਾਜ ਨਾ ਵਿਗਾੜੋ ਸਾਡਾ ਸਿਆਸੀ ਸੋਡੇ ਹੱਥ ਵਿੱਚ ਸਿਆਸਤੀ ਕਮਾਣ ਹੋਏ ਔਰ ਜਿੰਦਰ ਗੁਪਤਾ ਬਾਨੀ ਆੜੋ ਬਾਨੀ ਨੇ ਉਹ ਸੋਚ ਗਾਜਰਾ ਤੋਂ ਮੋਦੀ ਨੂੰ ਲਿਆਇਆ ਸੀ ਵਿਸ਼ੇ ਵਪਾਰ ਬੈਂਕ ਦੀਆਂ ਇਹੋ ਨੀਤੀਆਂ ਉਹ ਮੋਦੀ ਮੀਡੀਆ ਤੋਂ ਭਾਸ਼ਣ ਕਰਾਇਆ ਸੀ ਜਿਹੜੀ ਕੁਰਸੀ ਇਨਸਾਫ ਵਾਲੀ ਆਖਦੇ ਓਏ ਉਹ ਤਾਂ ਕੁਰਸੀ ਦਲਾਲਾਂ ਦੀ ਪਛਾਣ ਹੋਏ ਸਮਾਜ ਨਾ ਵਿਗਾੜੋ ਸਾਡਾ ਸਿਆਸੀ ਸੋਡੇ ਹੱਥ ਵਿੱਚ ਸਿਆਸਤੀ ਕਮਾਣ ਹੋਏ ਮੋਦੀ ਜਿੱਦਣ ਦਾ ਕੁਰਸੀ ਤੇ ਬਹਿ ਗਿਆ ਉਹ ਮੇਰੀ ਅੱਖ ਤਾਂ ਭਾਰਤ ਉੱਤੇ ਰੱਖਿਆ ਬਿਜਲੀ ਬੋਰਡ ਵੇਚਿਆ ਵੇਚਿਆ ਰੇਲ ਮਹਿਕਮਾ ਸਕੂਲ ਹਸਪਤਾਲ ਠੇਕਿਆਂ ਤੇ ਰੱਖਿਆ ਉਹ ਪੌਣ ਪਾਣੀ ਚੀ ਜ਼ਹਿਰ ਸਾਡੇ ਕੋਲ ਦੀ ਬਾੜ ਖੇਤ ਤਾਈਂ ਲੱਗ ਗਈ ਹੈ ਖਾਣ ਵੇ ਸਮਾਜ ਨਾ ਵਿਗਾੜੋ ਸਾਡਾ ਸਿਆਸੀ ਸੋਡੇ ਹੱਥ ਵਿੱਚ ਸਿਆਸਤੀ ਕਮਾਣ ਵੇ ਜਿਹੜਾ ਕਹਿੰਦਾ ਸੀ ਬਚਾਉਣਾ ਚਾਹੁੰਦਾ ਦੇਸ਼ ਨੂੰ ਭਗਵੰਤ ਮਾਨ ਨੇ ਮਿੱਠੀਆਂ ਮਿਰਚਾਂ 'ਚ ਕਿਹਾ ਸੀ ਕਹਿੰਦਾ ਮੈਂ ਕਿਹਨੂੰ ਬਚਾਉਣਾ ਮੈਂ ਆਪਣੇ ਦੇਸ਼ ਨੂੰ ਬਚਾਉਣਾ ਚਾਹੁੰਦਾ ਲਓ ਉਹਦੀ ਵੀ ਕਹਾਣੀ ਆ ਗਈ ਵਿੱਚ ਉਹ ਜਿਹੜਾ ਕਹਿੰਦਾ ਸੀ ਬਚਾਉਣਾ ਚਾਹੁੰਦਾ ਦੇਸ਼ ਨੂੰ ਉਹ ਮਾਨ ਮਿੱਤਨੀ ਸਿਆਣਾ ਨੇ ਸੱਸ ਦੱਸਿਆ ਉਹ ਫੋਟੋ ਵੇਦਕਾਰ ਦੀ ਲਾਈ ਵਿੱਚ ਦਫ਼ਤਰਾ ਪੱਗ ਭਗਤ ਸਿੰਘ ਵਾਲੀ ਸੀਸ ਰੱਖਿਆ ਉਹ ਨੀਤੀ ਦੋਹਾਂ ਵਿੱਚੋਂ ਇੱਕ ਨਾ ਕਮਾਈ ਤੈ ਉਹ ਲੋਕ ਬੁੱਧੂ ਹੀ ਬਣਾਏ ਇਹ ਸ਼ੈਤਾਨ ਨੇ ਸਮਾਜ ਨਾ ਵਿਗਾੜੋ ਸਾਡਾ ਸਿਆਸੀ ਸਾਡੇ ਸੋਡੇ ਹੱਥ ਵਿੱਚ ਸਿਆਸਤੀ ਕਮਾਣ ਹੋਏ ਉਹ ਬੰਦ ਕਰਤੇ ਸਕੂਲ ਦੇਣਾ ਨੌਕਰੀ ਉਹ ਤਾਂ ਹੀ ਵੱਧ ਗਈ ਹੈ ਬੇਰੁਜ਼ਗਾਰੀ ਮਾਂ ਪਿਓ ਦਾ ਪਿਆਰ ਛੱਡ ਬੱਚਿਆਂ ਉਹ ਲੋਕ ਲਾਉਂਦੇ ਨੇ ਵਿਦੇਸ਼ਾਂ ਵਿੱਚ ਲਾਰੀ ਮਿਲੇ ਸਾਡੇ ਜੇ ਭਾਰਤ ਵਿੱਚ ਨੌਕਰੀ ਉਹ ਸਾਡੇ ਲੋਕ ਕਾਨੂੰ ਹੋਣ ਪਰੇਸ਼ਾਨ ਹੋਏ ਸਮਾਜ ਨਾ ਵਿਗਾੜੋ ਸਾਡਾ ਸਿਆਸੀ ਸੋਡੇ ਹੱਥ ਵਿੱਚ ਸਿਆਸਤੀ ਕਮਾਣ ਹੋਏ ਗਾਦਰੀ ਬਾਬਿਆਂ ਤੇ ਵੀਰ ਸਰਾਬਿਆਂ ਉਹ ਜਿੰਨਾਂ ਦੇਸ਼ ਪਿੱਛੇ ਜ਼ਿੰਦਗੀ ਲਗਾਇਆ ਸੀ ਰਾਜਗੁਰੂ ਸੁਖਦੇਵ ਭਗਤ ਸਿੰਘ ਨੇ ਖੂਨੀ ਦੇਸ਼ ਖੂਨੀ ਗੋਰਿਆਂ ਨੂੰ ਦੇਸ਼ 'ਚੋਂ ਭਜਾਇਆ ਸੀ ਸਾਡਾ ਦੇਸ਼ ਨਹੀਂ ਆਜ਼ਾਦ ਹੋਇਆ ਸਿਆਸੀ ਓਏ ਉਹੀ ਤੀਰ ਚੱਲੇ ਉਹੀ ਹੈ ਕਮਾਣ ਓਏ ਸਮਾਜ ਨਾ ਵਿਗਾੜੋ ਸਾਡਾ ਸਿਆਸੀ
ਸੋਡੇ ਹੱਥ ਵਿੱਚ ਸਿਆਸਤ ਇੱਕ ਮਾਣੂ ਏ। ਇਹ ਸੀ ਮੇਰਾ ਗੀਤ, ਦੁੱਖਾਂ ਦਾ ਭਰਿਆ ਹੋਇਆ ਗੀਤ। ਮੇਰੀ ਇਹ ਸਰਕਾਰ ਨੂੰ ਬੇਨਤੀ ਹੈ ਵੀ ਜਿਹੜੇ ਨਸ਼ੇ ਨੇ, ਮੇਰਾ ਘਰ ਨਸ਼ਿਆਂ ਦੇ ਵਿੱਚ ਸਾਰਾ ਬਰਬਾਦ ਹੋ ਗਿਆ। ਸਾਡੀ ਇਹ ਬੇਨਤੀ ਹੈ ਵੀ ਸਰਕਾਰ ਨੂੰ ਵੀ ਨਸ਼ੇ ਬੰਦ ਕਰਨੇ ਚਾਹੀਦੇ ਨੇ। ਸਾਡੀ ਬਹੁਤ ਧੰਨਵਾਦ ਹੈ।